ज्ञान त्यान किस कर्म ना जाना सार ना जाना तेरी सब ते वड़ा सतगुर नानक जिन कल राखी मेरी जिन कल राखी मेरी हे प्राण नाथ गोविंद कृपा निदान जगत गुरु हे संसार ताप हरण है करुणा में सब दुख हरो हे संसार ताप हरण करुणा में सब दुख हरो वाहेगुरु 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 वाहे गुरु वाहे गुरु जी वाहे गुरु वाहे गुरु वाहे गुरु वाहे गुरु जी वाहे गुरु वाहे गुरु वाहे गुरु वाहे गुरु जी वाहे गुरु वाहे गुरु वाहे गुरु वाहे सतनाम वाहे गुरु सतनाम वाहेगुरु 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 वाहे गुरु वाहे गुरु वाहे गुरु वाहे गुरु वाहे गुरु वाहे गुरु सतनाम वाहे गुरु सतनाम वाहे गुरु सतनाम वाहे गुरु सतनाम वाहे गुरु वाहे गुरु वाहे गुरु वाहे गुरु वाहे गुरु वाहेगुरु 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 वाहेगुरु
वाहेगुरु वाहेगुरु वाहेगुरु वाहेगुरु वाहेगुरु वाहेगुरु वाहेगुरु वाहेगुरु वाहेगुरु वाहेगुरु वाहेगुरु वाहेगुरु वाहेगुरु वाहेगुरु वाहेगुरु वाहेगुरु वाहेगुरु वाहेगुरु वाहेगुरु वाहेगुरु वाहेगुरु वाहेगुरु वाहेगुरु। सब ते वड्डा सतगुर नानक जिन कल राखी मेरी। सब ते वड्डा सतगुर नानक जिन कल राखी मेरी, जिन कल राखी मेरी। सब ते वड्डा सतगुर नानक जिन कल राखी मेरी, जिन कल राखी कर्म न जाना सार ना जाना तेरी। ज्ञान ते आन किश कर्म न जाना सार ना जाना तेरी, सार ना जाना तेरी, सार ना जाना तेरी। सब ते वड्डा सतगुर नानक जिन कल राखी मेरी, सब ते वड्डा सतगुर नानक जिन कल राखी। जिसके सिर ऊपर तू स्वामी सो दुख कैसा पावे। जिसके सिर ऊपर तू स्वामी सो दुख पावे। बोल न जाने माया मदमाता मरना चीत नयावे। बोल न जाने माया मदमाता मरना चीत नयावे, मरना चीत नयावे, मरना चीत नयावे। सब ते वड्डा सतगुर नानक जिन कल राखी मेरी। सब ते वड्डा सतगुर नानक जिन कल राखी मेरी।
तू संता का संत तेरे मेरे राम राय मेरे राम राय तू संता का संत तेरे तेरे सेवक का पाओ किस नाही जब नहीं आवे रे तेरे सेवक को पाओ किस नाही जब नहीं आवे ने रे जब नहीं आवे ने रे जब नहीं आवे ने रे सब ते वड़ा सतगुर नानक जिन काल राखी मेरे सब ते वड़ा सतगुर नानक जिन काल राखी मेरे जो तेरे रंग राते स्वामी तिनका जन्म मरण दुख नासा जो तेरे रंग राते स्वामी तिनका जन्म मरण दुख नासा तेरी बख्श ना मिटे कोई सतगुर का दिलासा तेरी बख्श ना मिटे कोई सतगुर का दिलासा सतगुर का दिलासा सतगुर का दिलासा सब ते वड़ा सतगुर नानक जिन काल राखे मेरे सब ते वड़ा सतगुर नानक जिन काल राखे मेरे नाम त्यान सुख फल पाए आठ पहर नाम त्यान सुख फल पाए आ पहर अरादे
तेरी शरण तेरे परवास है। पंच दूत ले सादे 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 नाम ते आए सुख पल पाए आठ पहर आराधे तेरी शरण तेरे परवास है। पंच दुष्ट ले सादे तेरी शरण तेरे परवास है। पंच दुष्ट ले सादे पंच दुष्ट ले सादे पंच दुष्ट ले सादे सब ते वड्डा सतगुर नानक जिन कल राखी सबते वड्डा सतगुर नानक जिन कल राखी मेरी ज्ञान त्यान किश कर्म न जाना सार न जाना तेरी ज्ञान कर्म न जाना सार न जाना तेरी सार न जाना तेरी सार न जाना तेरी सब ते वड्डा सतगुर नानक जिन कल राखी मेरी सब ते वड्डा सतगुर नानक जिन कल राखी मेरी जिन कल सतगुरु नानक जिन कल राखी मेरी चवर छत्र तख्त दे मालक गुरदा गद्दी ते विराजमान दसां ही पातशाहियां दी आत्मक जोत तन तन साहिब श्री गुरु ग्रंथ साहिब महाराज जीआं दी पावन और पवित्र गोद दे अंदर आप समुचियां नगर निवासी सिख संगतां जुड़ मिल बैठियां जे जो तन तन साहिब श्री गुरु नानक देव जी महाराज जीआं दे पावन प्रकाश पुरबां नूं समर्पित नगर पट्टी के दियां समुचियां संगतां ने रल मल करके उपराला कीता रात्रि दे दो रोजा दीवान रखे ने
ਅੱਜ ਰਾਤਰੀ ਦੇ ਪਹਿਲੇ ਦੀਵਾਨ ਦੀ ਆਰੰਭਤਾ ਹੋਈ ਹੈ। ਸੋ ਨਗਰ ਦੀਆਂ ਬੱਚੀਆਂ ਨੇ ਬੜੇ ਪਿਆਰ ਦੇ ਨਾਲ, ਭਾਵਨਾ ਦੇ ਨਾਲ ਆਪ ਸਰਬੱਤ ਸੰਗਤਾਂ ਨੂੰ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਕਰਵਾਏ ਨੇ ਤੇ ਪਾਤਸ਼ਾਹ ਜੀ ਰਹਿਮਤਾਂ ਕਰਦੇ ਨੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਅੰਦਰ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀਆਂ ਦੇ ਕੋਲ ਜਦੋਂ ਕੁਝ ਸਿੱਖਾਂ ਨੇ ਆਣ ਕੇ ਬੇਨਤੀ ਕੀਤੀ ਸੀ ਕਿ ਪਾਤਸ਼ਾਹ ਦੁਨੀਆਂ ਜਿਹੜੀ ਰੋਗਾਂ ਦੇ ਨਾਲ, ਦੁੱਖਾਂ ਦੇ ਨਾਲ ਕੁਰਲਾ ਰਹੀ ਹੈ, ਹਰ ਕੋਈ ਜਿਹੜਾ ਇਹ ਬਾਣੀ ਨੂੰ ਪੜ੍ਹ ਨਹੀਂ ਸਕਦਾ, ਤੁਸੀਂ ਐਸੀ ਕਿਰਪਾ ਕਰੋ, ਸੁਖਾਲੀ ਬਾਣੀ ਨੂੰ ਉਚਾਰਨਾ ਕਰੋ ਜੋ ਸਾਰੇ ਜਾਣੇ ਅਸੀਂ ਆਸਾਨੀ ਦੇ ਨਾਲ ਪੜ੍ਹ ਸਕੀਏ। ਤੇ ਪਾਤਸ਼ਾਹ ਨੇ ਉਸ ਵੇਲੇ ਪਾਵਨ ਸ੍ਰੀ ਸੁਖਮਨੀ ਸਾਹਿਬ ਜੀ ਦਾ ਉਚਾਰਨ ਕੀਤਾ, ਜਿਵੇਂ ਦਿਨ ਦੇ 24 ਘੰਟੇ ਨੇ। ਇਸੇ ਹੀ ਨੂੰ ਮੁੱਖ ਰੱਖਦਿਆਂ ਹੋਇਆਂ ਪਾਤਸ਼ਾਹ ਜੀ ਨੇ 24 ਅਸ਼ਟਪਦੀਆਂ ਨੂੰ ਉਚਾਰਨਾ ਕੀਤਾ। ਤੇ ਬੰਦਾ ਦਿਨ ਦੇ ਵਿੱਚ ਜਿਹੜੇ ਅਸੀਂ ਸਵਾਸ ਲੈਂਦੇ ਹਾਂ ਨਾ, ਅੰਦਰ ਤੇ ਬਾਹਰ ਕੱਢਦੇ ਹਾਂ, ਇਹਨਾਂ ਦੀ ਗਿਣਤੀ ਵੀ ਕੁੱਲ ਜਿਹੜੀ 24,000 ਹੈ ਜਿਹੜੇ ਅਸੀਂ ਸਵਾਸ ਅੰਦਰ ਬਾਹਰ ਕੱਢਦੇ ਹਾਂ। ਤੇ ਪਾਤਸ਼ਾਹ ਨੇ ਪਾਵਨ ਸ੍ਰੀ ਸੁਖਮਨੀ ਸਾਹਿਬ ਜੀ ਦਾ ਉਚਾਰਨ ਕੀਤਾ ਤੇ ਇਹਦੇ ਕੁੱਲ ਸ਼ਬਦਾਂ ਦੀ ਗਿਣਤੀ ਵੀ 24,000 ਹੈ। ਤੇ ਪਾਤਸ਼ਾਹ ਜੀ ਨਾਲ ਰਹਿਮਤਾਂ ਕਰਦੇ ਨੇ ਜਿਹੜਾ ਸਿੱਖ ਭਾਵਨਾ ਦੇ ਨਾਲ ਸ੍ਰੀ ਸੁਖਮਨੀ ਸਾਹਿਬ ਜੀ ਦਾ ਜਾਪ ਨਿਤਾ ਪ੍ਰਤੀ ਕਰੇਗਾ ਨਾ, ਗੁਰੂ ਪਾਤਸ਼ਾਹ ਜੀ ਕਹਿੰਦੇ ਉਹਦੇ ਦਿਨ ਦੇ 24,000 ਸਵਾਸ ਜਿਹੜੇ ਉਹ ਸਫਲੇ ਹੋ ਜਾਇਆ ਕਰਨਗੇ। ਕਿਉਂਕਿ ਸਤਿਗੁਰੂ ਜੀ ਸਾਡੇ ਤੇ ਹਮੇਸ਼ਾ ਦਿਆਲਤਾ ਕਰਦੇ ਨੇ, ਉਹ ਦਿਆਲੂ ਕਿਰਪਾਲੂ ਸੁਭਾਅ ਵਾਲੇ ਨੇ, ਸਾਨੂੰ ਉਹਨਾਂ ਦੀ ਦਿਆਲਤਾ ਲੈਣ ਦੀ ਜਾਚ ਆਉਣੀ ਚਾਹੀਦੀ ਹੈ। ਹੁਣ ਪਾਤਸ਼ਾਹ ਜੀ ਦੀ ਦਿਆਲਤਾ ਕਿਹੋ ਜਿਹੀ ਹੈ, ਕਿਵੇਂ ਆਪਣੇ ਸਿੱਖਾਂ ਤੇ ਦਿਆਲਤਾ ਵਰਖਾਉਂਦੇ ਨੇ, ਦਿਆਲਤਾ ਦੀਆਂ ਉਦਾਹਰਣਾਂ ਦਿੰਦੇ ਨੇ ਭਾਈ ਗੁਰਦਾਸ ਜੀ ਕਿ ਸਤਿਗੁਰੂ ਦੀ ਦਿਆਲਤਾ ਦੁਨੀਆਂ ਦੇ ਉੱਪਰ ਕਿਹੋ ਜਿਹੀ ਹੁੰਦੀ ਹੈ। ਕਹਿੰਦੇ ਸੰਸਾਰਿਕ ਉਦਾਹਰਣਾਂ ਲੈ ਕੇ ਬਚਨ ਕਰਦੇ ਨੇ ਆਪਣੀਆਂ ਵਾਰਾਂ ਦੇ ਵਿੱਚ। ਕਹਿੰਦੇ ਇੱਕ ਜਿਵੇਂ ਪੱਕਾ ਹੋਇਆ ਅੰਬ ਹੋਵੇ ਨਾ, ਕਹਿੰਦੇ ਉਹਦੀ ਮਿਠਾਸ ਜਿਹੜੀ ਹੈ ਨਾ, ਸਾਨੂੰ ਕੇਵਲ ਤੇ ਕੇਵਲ ਅੰਬ ਦੇ ਵਿੱਚੋਂ ਹੀ ਮਿਲੇਗੀ, ਉਹ ਮਿਠਾਸ ਜਿਹੜੀ ਸਾਨੂੰ ਇਮਲੀ ਦੇ ਵਿੱਚੋਂ ਨਹੀਂ ਮਿਲੇਗੀ ਤੇ ਨਾ ਹੀ ਕੱਚੀਆਂ ਅੰਬੀਆਂ ਦੇ ਵਿੱਚੋਂ ਮਿਲੇਗੀ। ਕਹਿੰਦੇ ਜਿਵੇਂ ਪਿਤਾ ਜਿਹੜਾ ਆਪਣੇ ਬੱਚਿਆਂ ਨੂੰ ਪਿਆਰ ਦਿੰਦਾ ਹੈ ਨਾ, ਕਹਿੰਦੇ ਉਹ ਪਿਤਾ ਹੀ ਦੇ ਸਕਦਾ ਹੈ, ਕੋਈ ਆਂਢੀ ਗੁਆਂਢੀ ਜਾਂ ਰਿਸ਼ਤੇਦਾਰ ਉਹ ਬੱਚਿਆਂ ਨੂੰ ਪਿਆਰ ਨਹੀਂ ਦੇ ਸਕਦਾ, ਜਿਹੜਾ ਪਿਤਾ ਨੇ ਪਿਆਰ ਆਪਣੇ ਬੱਚਿਆਂ ਨੂੰ ਦੇ ਦੇਣਾ ਹੈ। ਫਿਰ ਅੱਗੇ ਬਚਨ ਕਰਦੇ ਕਹਿੰਦੇ ਜਿਵੇਂ ਸਮੁੰਦਰਾਂ ਦੇ ਵਿੱਚ ਖਜ਼ਾਨੇ ਭਰੇ ਪਏ ਨੇ, ਕਹਿੰਦੇ ਉਹ ਖਜ਼ਾਨੇ ਕੇਵਲ ਤੇ ਕੇਵਲ ਸਾਨੂੰ ਸਮੁੰਦਰਾਂ ਦੇ ਵਿੱਚੋਂ ਹੀ ਮਿਲਣਗੇ, ਸਾਗਰਾਂ ਦੇ ਵਿੱਚੋਂ ਹੀ ਮਿਲਣਗੇ, ਉਹ ਛੱਪੜਾਂ ਦੇ ਵਿੱਚੋਂ ਕਦਾਚਿਤ ਵੀ ਉਹ ਖਜ਼ਾਨੇ ਨਹੀਂ ਪ੍ਰਾਪਤ ਹੋਣਗੇ। ਜਿਵੇਂ ਸੂਰਜ ਦੀਆਂ ਕਿਰਨਾਂ ਨੇ, ਸੂਰਜ ਦੀ ਰੋਸ਼ਨੀ ਹੈ, ਉਹ ਰੋਸ਼ਨੀ ਦਾ ਮੁਕਾਬਲਾ ਦੀਵਿਆਂ ਦੀ ਲੋ ਨਹੀਂ ਕਰ ਸਕਦੀ, ਭਾਵੇਂ ਜਿੰਨੇ ਮਰਜ਼ੀ ਦੀਵੇ ਜਗਾ ਲਏ ਜਾਣ। ਜਿਵੇਂ ਖੂਹ ਦੇ ਪਾਣੀ ਹੈ, ਇਹ ਬਰਾਬਰੀ ਮੀਂਹ ਦੇ ਪਾਣੀ ਦੇ ਨਹੀਂ ਕਰ ਸਕਦੇ। ਇਸੇ ਹੀ ਤਰ੍ਹਾਂ ਜਿਹੜੇ ਚੰਦਨ ਦੇ ਰੁੱਖ ਦੇ ਵਿੱਚ ਗੁਣ ਨੇ ਨਾ, ਚੰਦਨ ਦੇ ਰੁੱਖ ਦੇ ਵਿੱਚ ਜਿਹੜੀ ਖੁਸ਼ਬੂ ਹੈ, ਸਾਨੂੰ ਹੋਰ ਕਿਸੇ ਰੁੱਖ ਦੇ ਵਿੱਚੋਂ ਪ੍ਰਾਪਤ ਨਹੀਂ ਹੋਵੇਗੀ। ਤੇ ਭਾਈ ਗੁਰਦਾਸ ਜੀ ਅੱਗੇ ਬਚਨ ਕਰਦੇ ਕਹਿੰਦੇ ਜਿਵੇਂ ਇਹਨਾਂ ਚੀਜ਼ਾਂ ਦੇ ਵਿੱਚ ਗੁਣ ਨੇ, ਉਹ ਸਾਨੂੰ ਹੋਰਨਾਂ ਦੇ ਵਿੱਚੋਂ ਪ੍ਰਾਪਤ ਨਹੀਂ ਹੋਣਗੇ। ਇਸੇ ਹੀ ਤਰ੍ਹਾਂ ਤੂੰ ਖੰਡਾਂ ਬ੍ਰਹਿਮੰਡਾਂ ਦੇ ਵਿੱਚੋਂ ਖੋਜ ਕੇ ਵੇਖ ਲੈ, ਜਿਹੜੀ ਸਤਿਗੁਰੂ ਦੀ ਦਿਆਲਤਾ ਹੈ ਨਾ, ਹੋਰ ਤੈਨੂੰ ਕਿਤੋਂ ਨਹੀਂ ਪ੍ਰਾਪਤ ਹੋਵੇਗੀ, ਜਿਹੜੀ ਸਤਿਗੁਰਾਂ ਦੀ ਸ਼ਰਨ ਦੇ ਵਿੱਚੋਂ ਤੈਨੂੰ ਮਿਲ ਜਾਣੀ ਹੈ। ਆਪਣੀਆਂ ਪਾਵਨ ਵਾਰਾਂ ਦੇ ਵਿੱਚ ਜ਼ਿਕਰ ਕਰਦੇ ਨੇ ਆਂਬਨ ਕੀ ਸਦਰ ਕਤ ਮਿਟਤ ਆਂਬਲੀ ਖਾਏ, ਪਿਤਾ ਕੋ ਪਿਆਰ ਨਾ ਪਰੋਸੀ ਪਹਿ ਪਾਈਐ, ਸਾਗਰ ਕੀ ਨਿਦ ਕਤ ਪਾਈਅਤ ਪੋਖਰ ਸਹਿ, ਦਿਨ ਕਰ ਸਰ ਦੀਪ ਜੋਤ ਨਾ ਪੁਜਾਈਐ, ਇੰਦਰ ਬਰਖਾ ਸਮਾਨ ਨਾ ਪੁਜ ਸਕੂਪ ਜਲ, ਚੰਦਨ ਸੁਬਾਸ ਨਾ ਪਲਾਸ ਮਹਿਕਾਈਐ, ਸ੍ਰੀ ਗੁਰੂ ਦਇਆਲ ਕੀ ਦਇਆ ਨਾ ਆਨ ਦੇਵ ਮੈਂ, ਜੋ ਖੰਡ ਬ੍ਰਹਿਮੰਡ ਉਦੈ ਅਸਤ ਲੋਤਾਈਐ। ਕਹਿੰਦੇ ਖੰਡਾਂ ਬ੍ਰਹਿਮੰਡਾਂ ਦੇ ਵਿੱਚੋਂ ਵੇਖ ਲੈ, ਜਿਹੜੀ ਤੈਨੂੰ ਪਾਤਸ਼ਾਹ ਨੇ ਦਿਆਲਤਾ ਦੇ ਦੇਣੀ ਹੈ ਨਾ, ਉਹ ਤੈਨੂੰ ਹੋਰ ਕਿਤੋਂ ਪ੍ਰਾਪਤ ਨਹੀਂ ਹੋਵੇਗੀ। ਅੱਜ ਗੱਲ ਕਰਦੇ ਹਾਂ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀਆਂ ਦੇ ਆਗਮਨ ਦੀ।
ਕਿ ਪਾਤਸ਼ਾਹ ਜੀ ਨੇ ਜਦੋਂ ਸੰਸਾਰ ਤੇ ਅਵਤਾਰ ਲੈਣਾ ਕੀਤਾ ਤੇ ਕਿਹੋ ਜਿਹੀਆਂ ਦਿਆਲਤਾਂ ਵਰਖਾ ਰਹੇ ਨੇ ਸੰਸਾਰ ਤੇ। ਆਪਾਂ ਸਾਰੇ ਇਤਿਹਾਸ ਤੋਂ ਜਾਣੂ ਆ ਕਿ ਜਦੋਂ ਧਰਤੀ ਤੇ ਪਾਪ ਬਹੁਤ ਜ਼ਿਆਦਾ ਵੱਧ ਗਿਆ ਸੀ, ਕਲਕਾਤੀ ਰਾਜੇ ਕਾ ਸਾਈ ਧਰਮ ਪੰਖ ਕਰ ਉੱਡ ਰਿਹਾ, ਕੂੜ ਅਮਾਵਸ ਸੱਚ ਚੰਦਰਮਾ ਦਿਸੈ ਨਾਹੀਂ ਕਹਿ ਚੜਿਆ। ਕਹਿੰਦੇ ਸੰਸਾਰ ਦੇ ਉੱਪਰ ਜਿਨ੍ਹਾਂ ਸਥਾਨਾਂ ਦੇ ਉੱਪਰ ਸਾਨੂੰ ਉਪਦੇਸ਼ ਮਿਲਦਾ ਸੀ, ਕਹਿੰਦੇ ਉਹਨਾਂ ਸਥਾਨਾਂ ਤੇ ਕੁਕਰਮ ਹੋਣੇ ਸ਼ੁਰੂ ਹੋ ਗਏ। ਰਾਜਿਆਂ ਨੇ ਪ੍ਰਜਾ ਦਾ ਬੜਾ ਮੰਦਾ ਹਾਲ ਕਰ ਦਿੱਤਾ, ਬਹੁਤ ਜ਼ਿਆਦਾ ਅਤਿਆਚਾਰ ਸੰਸਾਰ ਤੇ ਜਦੋਂ ਵੱਧ ਗਿਆ ਨਾ, ਤੇ ਕਹਿੰਦੇ ਫਿਰ ਇਸ ਸੰਸਾਰ ਤੇ ਮਨ ਨੂੰ ਧਰਮ ਜਿਹੜਾ ਪੰਖ ਲਾ ਕੇ ਉੱਡ ਗਿਆ ਹੋਵੇ। ਇਸ ਧਰਤੀ ਨੇ ਪੁਕਾਰ ਕੀਤੀ ਪਰਮੇਸ਼ਰ ਦੇ ਚਰਨਾਂ ਦੇ ਵਿੱਚ, ਕਲਮਲ ਹੋਈ ਮੇਦਨੀ ਅਰਦਾਸ ਕਰੇ ਲਿਵਲਾਏ। ਕਹਿੰਦੇ ਅਰਦਾਸ ਕਰਦੀ ਹੈ ਪ੍ਰਿਥਵੀ, ਕਹਿੰਦੀ ਹੈ ਪਾਤਸ਼ਾਹ ਮੈਨੂੰ ਸੰਸਾਰ ਤੇ ਭਾਰ, ਜਿਹੜਾ ਸੰਸਾਰ ਤੇ ਮੇਰੇ ਵਸਤਾਂ ਨੇ ਇਹਨਾਂ ਦਾ ਭਾਰ ਨਹੀਂ ਮੈਨੂੰ ਲੱਗਦਾ। ਜਿਵੇਂ ਭਾਈ ਗੁਰਦਾਸ ਜੀ ਬਚਨ ਕਰਦੇ ਨੇ ਨਾ ਕਿ ਅਰਦਾਸ ਕਰਦੀ ਹੈ ਧਰਤੀ ਜਾ ਕੇ ਮਾਲਕ ਦੇ ਚਰਨਾਂ ਦੇ ਵਿੱਚ, ਕਹਿੰਦੀ ਨਾ ਤਿਸ ਭਾਰੇ ਪਰਬਤਾਂ ਅਸਮਾਨ ਖਹੰਦੇ, ਨਾ ਤਿਸ ਭਾਰੇ ਫਲ ਸੁਫਲ ਫੁਲੰਦੇ। ਕਹਿੰਦੇ ਇਸ ਸੰਸਾਰ ਤੇ ਜਿੰਨੀ ਪ੍ਰਿਥਵੀ ਹੈ, ਜਿੰਨੇ ਜੀਵ ਜੰਤੂ ਤੁਰੇ ਫਿਰਦੇ ਨੇ, ਮੈਨੂੰ ਇਹਨਾਂ ਦਾ ਭਾਰ ਨਹੀਂ ਲੱਗਦਾ। ਕਹਿੰਦੇ ਨੇ ਭਾਰ ਕਿਹਨਾਂ ਚੀਜ਼ਾਂ ਦਾ ਫਿਰ ਲੱਗਦਾ ਹੈ? ਕਹਿੰਦੇ ਭਾਰੇ ਭੂਈ ਅਕ੍ਰਿਤ ਕਣ ਮੰਦੀ ਹੂੰ ਮੰਦੇ। ਕਹਿੰਦੇ ਉਹਨਾਂ ਦਾ ਭਾਰ ਲੱਗਦਾ ਹੈ ਜਿਹੜੇ ਸੰਸਾਰ ਤੇ ਅਕ੍ਰਿਤ ਕਣ ਨੇ। ਕਹਿੰਦੇ ਇੰਨਾ ਜ਼ਿਆਦਾ ਪਾਪ ਵੱਧ ਗਿਆ, ਧਰਤੀ ਪਾਪ ਨਾ ਸਹਾਰਦੀ ਹੋਈ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਅਰਦਾਸ ਕੀਤੀ। ਫਿਰ ਅਰਦਾਸ ਸੁਣੀਏ ਪਰਮੇਸ਼ਰ ਨੇ, ਸੱਚੇ ਸੁਣਿਆ ਕੰਨ ਦੇ ਤੀਰਕ ਦੇਵੈ ਸਹਿਜ ਸੁਭਾਏ। ਤੀਰਜ ਦਿੱਤਾ ਹੈ ਧਰਤੀ ਨੂੰ ਪ੍ਰਿਥਵੀ ਨੂੰ, ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਉਸ ਪਰਮੇਸ਼ਰ ਦਾ ਰੂਪ ਆਪ ਸੰਸਾਰ ਤੇ ਆਏ ਨੇ। ਹੁਣ ਗੁਰੂ ਪਾਤਸ਼ਾਹ ਜੀ ਨੇ ਦਇਆਲਤਾ ਕੀ ਵਰਖਾਉਣਾ ਕੀਤੀ ਹੈ। ਪਾਤਸ਼ਾਹ ਜੀ ਦਾ ਜਦੋਂ ਆਗਮਨ ਦਿਨ ਆਉਂਦਾ ਹੈ, ਕਹਿੰਦੇ ਰਾਤ ਨੂੰ ਜਿਵੇਂ ਦਾਈਆਂ ਨੂੰ ਬੁਲਾਇਆ ਜਾਂਦਾ ਹੈ ਨਾ, ਦੌਲਤਾਂ ਦਾਈ ਨੂੰ ਬੁਲਾਇਆ ਗਿਆ ਤੇ ਦੌਲਤਾਂ ਦਾਈ ਅੱਜ ਆਈ ਹੈ ਮਹਿਤਾ ਕਾਲੂ ਦੇ ਘਰ ਵਿਖੇ ਤੇ ਕਹਿਣ ਲੱਗੀ, ਅੱਜ ਮਹਿਤਾ ਕਾਲੂ ਨੂੰ ਕਹਿਣ ਲੱਗੀ, ਕਾਲੂ ਜੀ ਅੱਜ ਕਿਰਪਾ ਕਰਿਓ ਜੇ ਤੁਹਾਡੇ ਘਰ ਸਪੁੱਤਰ ਨੇ ਜਨਮ ਲਿਆ। ਕਹਿੰਦੇ ਮੈਨੂੰ ਸਿਆਲ ਵਾਸਤੇ ਕੋਈ ਗਰਮ ਬਿਸਤਰਾ ਦੇ ਦੇਵੋ ਜਿਹਦੇ ਨਾਲ ਮੇਰਾ ਸਿਆਲ ਸੌਖਾ ਲੰਘ ਜਾਵੇਗਾ। ਕੁਝ ਦਾਣੇ ਮੈਨੂੰ ਵੱਧ ਦੇਣਾ ਕਰਿਓ ਤਾਂ ਜੋ ਮੇਰੇ ਬੱਚੇ ਰੱਜ ਕੇ ਖਾ ਲੈਣਗੇ। ਕਹਿੰਦੇ ਕੁਝ ਪੈਸੇ ਵੀ ਵੱਧ ਦੇ ਦੇਵੀ, ਕਹਿੰਦੇ ਮੇਰਾ ਖਰਚਾ ਜਿਹੜਾ ਸੌਖਾ ਨਿਕਲ ਜਾਵੇਗਾ। ਹੁਣ ਇਹਨਾਂ ਨੇ ਜਾਣਦੀ ਜਦੋਂ ਪਾਤਸ਼ਾਹ ਦੇ ਦਰਸ਼ਨ ਹੋਣੇ ਨੇ ਉਦੋਂ ਉਹਦੇ ਨਾਲ ਕੀ ਕੁਝ ਵਾਪਰਨਾ ਹੈ। ਕਹਿੰਦੇ ਨੇ ਮਹਿਤਾ ਕਾਲੂ, ਕਹਿੰਦੇ ਕੋਈ ਗੱਲ ਨਹੀਂ ਦੌਲਤਾਂ, ਪਰਮੇਸ਼ਰ ਕਿਰਪਾ ਕਰੇ ਤੇਰੀਆਂ ਝੋਲੀਆਂ ਭਰ ਦੇਵਾਂਗੇ। ਕਹਿੰਦੇ ਹੁਣ ਦੌਲਤਾਂ ਦਾ ਹੀ ਗਈ ਏ। ਕਹਿੰਦੇ ਜਦੋਂ ਪਾਤਸ਼ਾਹ ਜੀ ਦਾ ਅੰਮ੍ਰਿਤ ਵੇਲੇ ਆਗਮਨ ਹੁੰਦਾ ਹੈ ਨਾ, ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ ਕਿ ਅੱਠ ਦੀਵੇ ਜਗ ਰਹੇ ਨੇ ਤੇ ਕਹਿੰਦੇ ਨੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀਆਂ ਦੇ ਪ੍ਰਕਾਸ਼ ਦੇ ਸਾਹਮਣੇ ਉਹਨਾਂ ਦੀ ਲੋ ਜਿਹੜੀ ਮੱਧਮ ਪੈ ਰਹੀ ਏ। ਕਹਿੰਦੇ ਜਦੋਂ ਪਹਿਲੀ ਝਲਕ ਦੌਲਤਾਂ ਦਾਈ ਦੇ ਉੱਪਰ ਪਈ ਹੈ ਨਾ, ਕਿਉਂਕਿ ਸਭ ਤੋਂ ਪਹਿਲਾਂ ਦਰਸ਼ਨ ਜਿਹੜੇ ਦੌਲਤਾਂ ਦਾਈ ਨੇ ਕੀਤੇ ਨੇ, ਹੁਣ ਸਤਿਗੁਰਾਂ ਦੇ ਦਰਸ਼ਨ ਕਰਨ ਦੀ ਕੀ ਮਹਾਨਤਾ ਹੈ, ਕਿਵੇਂ ਕਿਰਪਾ ਕੀਤੀ ਪਾਤਸ਼ਾਹ ਨੇ। ਕਹਿੰਦੇ ਉਹਨੂੰ ਸੁੱਧ ਬੁੱਧ ਭੁੱਲ ਗਈ ਸੰਸਾਰ ਦੀ, ਉਹਦੇ ਉੱਪਰ ਗੁਰੂ ਨੇ ਰਹਿਮਤਾਂ ਕੀਤੀਆਂ, ਉਹਨੂੰ ਬ੍ਰਹਮ ਗਿਆਨ ਪ੍ਰਾਪਤ ਹੋਇਆ। ਕਹਿੰਦੇ ਸੰਸਾਰ ਦੀਆਂ ਸਾਰੀਆਂ ਭੁੱਖਾਂ ਉਹਦੀਆਂ ਖਤਮ ਕਰ ਦਿੱਤੀਆਂ, ਉਹਦੀ ਗੁਰੂ ਦੇ ਚਰਨਾਂ ਦੇ ਨਾਲ ਲਿਵੀ ਜੋੜ ਦਿੱਤੀ ਪਾਤਸ਼ਾਹ ਨੇ ਪਹਿਲੀ ਝਲਕ ਦਿੰਦੇ ਸਾਰ ਹੀ। ਹੁਣ ਦੌਲਤਾਂ ਦਾ ਹੀ ਬਾਹਰ ਆਈਏ, ਵਧਾਈਆਂ ਦੇ ਰਹੇ ਨੇ ਸਾਰੇ ਜਾਣੇ ਮਹਿਤਾ ਕਾਲੂ ਜੀ ਨੂੰ ਕਿ ਤੁਹਾਡੇ ਘਰ ਪੁੱਤਰ ਨੇ ਜਨਮ ਲਿਆ ਏ, ਕਿਉਂਕਿ ਅਸੀਂ ਸਾਰੇ ਜਿਵੇਂ ਵਧਾਈਆਂ ਦਿੰਦੇ ਇਵੇਂ ਵਧਾਈਆਂ ਦੇ ਰਹੇ ਨੇ। ਹੁਣ ਦੌਲਤਾਂ ਦਾ ਏ ਜਿਹਨੂੰ ਸੰਸਾਰ ਦੀ ਕੋਈ ਸੁੱਧ ਬੁੱਧ ਨਹੀਂ, ਪਾਤਸ਼ਾਹ ਦੇ ਦਰਸ਼ਨ ਕਰਕੇ ਤ੍ਰਿਪਤ ਹੋ ਗਈ ਏ, ਬਾਹਰ ਨੂੰ ਜਦੋਂ ਤੁਰੇ ਜਾ ਰਹੀ ਏ ਨਾ, ਮਹਿਤਾ ਕਾਲੂ ਜੀ ਹੱਥ ਦੇ ਵਿੱਚ ਮੋਹਰਾਂ ਲੈ ਕੇ ਖੜੇ ਨੇ। ਕਹਿੰਦੇ ਦੌਲਤਾਂ, ਕਹਿੰਦੇ ਕੁਝ ਮੋਹਰਾਂ ਤੇ ਲੈ ਜਾ, ਬਾਕੀ ਹਿਸਾਬ ਕਿਤਾਬ ਤੇਰਾ ਸਵੇਰੇ ਕਰ ਦੇਵਾਂਗੇ। ਤੇ ਦੌਲਤਾਂ ਦਾਈ ਨੇ ਕੋਈ ਜਵਾਬ ਨਹੀਂ ਦਿੱਤਾ। ਫਿਰ ਮਹਿਤਾ ਕਾਲੂ ਜੀ ਕਹਿਣ ਲੱਗੇ, ਦੌਲਤਾਂ ਜੇ ਤੈਨੂੰ ਇਹ ਪੈਸੇ ਘੱਟ ਲੱਗਦੇ ਨੇ
तेनू होर दे दिने एक वारी पैसे ते लै जा मेरे घर पुत्र ने जन्म लिया क्योंकि खुशी हुंदी है पिता नू जदों घर दे विच पुत्र दा जन्म होवे ते दौलतां दाई ने पलट के जवाब बड़ा सोहना दिता कहण लगी कालू जी कहिंदे ने अज मैं सचमुच दौलतां वाली बन गई हाँ कहिंदे जेड़े तेरे पुत्र ने मैनू अज दौलत बख्श दिती है ना अगे ते मैं ना दी ही दौलतां सी अज मैं सचमुच दौलतां वाली बन गई है मैं सचमुच अंदरों रज गई हाँ मैनू संसार की किसी चीज की भुख नहीं रह गई पातशाह ने रहमतां कर दित्तियां दौलतां दाई नूं परमेश्वर दे चरणां दे नाल जोड़ दिता क्योंकि गुरु पातशाह जी सानू संसार ते आया होया नूं समझाउंदे कहिंदे जिहड़े नाम नूं अपना आधार बना लैंदे ने ना जीवन दा ते गुरु पातशाह जी कहिंदे उन्हां दीआं सारीआं संसार दीआं तृष्णावां जिहड़ीआं परमेश्वर खत्म कर दिंदा क्योंकि बिना संतोख नहीं को राज है कहिंदे ने गुरु पातशाह जी संतोख तों बिना सानू तृप्ति नहीं आउंदी ते पातशाह जी वचन करदे ने साचा नाम मेरा आधारो साच नाम आधार मेरा जिन भुखा सब गवाईया कर शांत सुख मनाए वसिया जिन इच्छा सब पुजाईया कहिंदे सारियां इच्छावां दी पूर्ति हुंदी है पातशाह दे चरणा दे नाल एक वारी जुड़न दी देर है जदों असीं पातशाह दे चरणा दे नाल जुड़दे हां ते पातशाह साडे ते रहमतां करदे ने गुरु पातशाह जी सानू पावन बाणी दे अंदर समझाउंदे गुर सतगुर का जो सिख अखाए सो भलके उठ हर नाम ध्यावै कहिंदे जिहड़ा गुरु दा सिख अखवाउंदा है अखवाउणा चाहुंदा है सिख बनना चाहुंदा है की करे अमृत वेले उठे ते गुरु दे नाम दे नाल जुड़े उद्दम करे भलके प्रभाती इशनान करे अमृत सरण आवै कहिंदे उद्दम करे उद्दम तो बिना अमृत वेला नहीं जे सांभिया जांदा क्योंकि साडा मन एडा शैतान दा घर है ना थोड़ी जी जे इहनूं ढलियाई दे दित्ती जावे कहिंदे सानूं बड़ा पिछां सुट दिंदा है भाव के जिवें असीं इह वी वेख लईए रोजाना अमृत वेले उठण वाला जीव तीन वजे जे उठदा होवे ना कहिंदे जे किते पौने तीन जां ढाई वजे जाग आ जावे टाइम वल वेख लिया जावे ते मन इह गल कह देवे अजे ते अद्धा घंटा पिया थोड़ा आराम होर कर लईए ते कहिंदे उदों ही पता लगदा है कई वारी जदों पंज जां छे वज जांदे ने समां खुंज जांदा है कहिंदे नूं थोड़ी ढलियाई देण दी लोड़ है बड़ा पिछां सिट दिंदा है बंदे नूं ते पातशाह जी कहिंदे ने तैनूं उद्दम करना पवेगा संसार ते अमृत वेला सांभण वास्ते बाबा फरीद जी वी बचन करदे ने कहिंदे साडा मन जिहड़ा है ना दो तरां दी सोच रख के चलदा इक चंगी ते इक माड़ी कई वारी सानू पता भी हुंदा है काम असी माड़ा है ये ना करिए मन अंदरों सानू सुचेत भी करदा है पर कहिंदे असी फिर भी वह कार्ज करदे आ जिवें पातशाह जी दी बाणी दे अंदर जिक्र आउंदा है ना मन जाने सब बात जानत ही औगण करे काहे की कुसलात हाथ दीप कुएं परे कहिंदे ते इवें हो गया हाथ दे विच दीवा फड़िया ते खूह दे विच जाके डिग जावे ते बाबा फरीद जी बचन करदे ने मन दे बापत किवें साडा मन दो तरीकियां दे नाल काम करदा है कहिंदे ने पावन बाणी दे अंदर जिक्र करदे ने कहिंदे ने जिवें बारिश हो रही है रोजाना परमेश्वर दी बापत करन जांदे ने बाबा फरीद जी ते कहिंदे ने बारिश दा मौसम है ते बचन करदे ने कि मन अंदरों की संकेत दे रहा है कहिंदा फरीदा गलीए चिक्कड़ दूर कर कहिंदे ने परमेश्वर दा घर दूर है मन अंदरों आवाज दिंदा जे रहण दे गली दे विच चिक्कड़ है मीह पै रिहा बारिश हो रही है पर कहिंदे परमेश्वर दे चरणां दे नाल जुड़िया होया मन की वचन करदा है कहिंदा नहीं नाल प्यारे ने हो मेरा प्यारे दे नाल ने है मैं ते जावांगा ही ते फिर अंदरों दूसरा मन जिहड़ा है ना वह की वचन करदा है कहिंदा चलां तां भिज्जै कंबले कहिंदा जे तुर पिया ना तेरी कंबली गिली हो जाएगी तेरे कपड़े खराब हो जाएंगे क्योंकि मन ढाउंदा है सानू अमृत वेला सांभण तों पर नाल ही दूसरा मन अंदरों आवाज दिंदा है रहां तां टुटे ने हो जे अज रह गया तो उहदे नालों मेरा नहीं टुट जाएगा क्योंकि पातशाह जी वचन करदे ने सानू संसार ते समझाउंदे ने जिहड़ा उहनां दे चरणां दे नाल जुड़ के उद्दम करदा है गुरु पातशाह जी वचन करदे उद्दम करे भलके प्रभाती इशनान करे
ਅੰਮ੍ਰਿਤ ਸਰਨ ਆਵੈ ਫਿਰ ਚੜ੍ਹੇ ਦਿਵਸ ਗੁਰਬਾਣੀ ਗਾਵੈ ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ ਜੋ ਸਾਸ ਗਿਰਾਸ ਧਿਆਏ ਮੇਰਾ ਹਰ ਹਰ ਸੋ ਗੁਰਸਿੱਖ ਗੁਰੂ ਮਨ ਭਾਵੈ ਕਹਿੰਦੀ ਉਹੋ ਜਿਹੇ ਗੁਰਸਿੱਖ ਸਾਨੂੰ ਚੰਗੇ ਲੱਗਦੇ ਨੇ ਜਿਹੜੇ ਅੰਮ੍ਰਿਤ ਵੇਲਾ ਸਾਂਭਦੇ ਨੇ ਪਰਮੇਸ਼ਰ ਦੇ ਚਰਨਾਂ ਦੇ ਨਾਲ ਜੁੜਦੇ ਨੇ ਆਹ ਪਾਤਸ਼ਾਹ ਜੀ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਬਾਬਤ ਭਾਈ ਗੁਰਦਾਸ ਜੀ ਜੋ ਬਚਨ ਕਰਦੇ ਨੇ ਸਤਿਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ ਜਿਉਂ ਕਰ ਸੂਰਜ ਨਿਕਲਿਆ ਤਾਰੇ ਛੱਪੇ ਅੰਧੇਰ ਪਲੋਆ ਕਿ ਜਿਵੇਂ ਸੂਰਜ ਦੇ ਨਿਕਲਣ ਕਰਕੇ ਅੰਧੇਰਾ ਲੋਪ ਹੋ ਜਾਂਦਾ ਹੈ ਨਾ ਇਵੇਂ ਪਾਤਸ਼ਾਹ ਜੀ ਸੰਸਾਰ ਤੇ ਆਏ ਤੇ ਅਗਿਆਨਤਾ ਦਾ ਹਨੇਰਾ ਖਤਮ ਹੋਇਆ ਆਹ ਪਾਤਸ਼ਾਹ ਜੀ ਦੇ ਪਾਵਨ ਸ਼ਬਦ ਨਾਲ ਜੁੜੀਏ ਜਿੱਥੇ ਬਾਬਾ ਪੈਰ ਧਰੈ ਪੂਜਾ ਆਸਣ ਥਾਪਣ ਸੋਆ ਉਹ ਜਗ੍ਹਾ ਪੂਜਨੀਕ ਹੋ ਗਈ ਜਿੱਥੇ ਜਿੱਥੇ ਮੇਰੇ ਮਾਲਕ ਦੇ ਜਾ ਕੇ ਚਰਨ ਪਏ ਨੇ ਆਹ ਬੜੇ ਪਿਆਰ ਦੇ ਨਾਲ ਗੁਰਬਾਣੀ ਸ਼ਬਦ ਨਾਲ ਜੁੜੀਏ ਜੀ ਜਿੱਥੇ ਬਾਬਾ ਪੈਰ ਤਰੈ ਜਿੱਥੇ ਬਾਬਾ ਪੈਰ ਤਰੈ ਜਿੱਥੇ ਬਾਬਾ ਪੈਰ ਤਰੈ ਜਿੱਥੇ ਬਾਬਾ ਪੈਰ ਤਰੈ ਪੂਜਾ ਆਸਣ ਥਾਪਣ ਸੋਆ ਪੂਜਾ ਆਸਣ ਥਾਪਣ ਸੋਆ ਜਿੱਥੇ ਬਾਬਾ ਪੈਰ ਤਰੈ ਜਿੱਥੇ ਬਾਬਾ ਪੈਰ ਤਰੈ ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ ਜਿਉਂ ਕਰ ਸੂਰਜ ਨਿਕਲਿਆ ਤਾਰੇ ਛੱਪੇ ਅੰਧੇਰ ਪਲੋਆ ਜਿਉਂ ਕਰ ਸੂਰਜ ਨਿਕਲਿਆ ਤਾਰੇ ਛੱਪੇ ਅੰਧੇਰ ਪਲੋਆ ਪੂਜਾ ਆਸਣ ਥਾਪਣ ਸੋਆ ਪੂਜਾ ਆਸਣ ਥਾਪਣ ਸੋਆ ਜਿੱਥੇ ਬਾਬਾ ਪੈਰ ਤਰੈ ਜਿੱਥੇ ਬਾਬਾ ਪੈਰ ਤਰੈ ਜਿੱਥੇ ਬਾਬਾ ਪੈਰ ਤਰੈ ਜਿੱਥੇ ਬਾਬਾ ਪੈਰ ਤਰੈ ਸਿੰਘ ਬੁੱਕੇ ਮਿਰਗਾਵਲੀ ਪੰਨੀ ਜਾਏ ਨਾ ਤੀਰ ਤਰੋਆ ਸਿੰਘ ਬੁੱਕੇ ਮਿਰਗਾਵਲੀ
पन्नी जाए ना धीर तरोआ सिद्ध आसन सब जगत दे नानक याद मत जे को पन्नी जाए ना धीर तरोआ पूजा आसन थापन सोआ पूजा आसन थापन सोआ जिथे बाबा पैर तरे जिथे बाबा पैर तरे जिथे बाबा पैर तरे जिथे बाबा पैर तरे कर कर अंदर तरम साल होवे कीर्तन सदा विसोआ कर कर अंदर तरम साल होवे कीर्तन सदा विसोआ बाबे तारे चार चक नौखंड पृथ्वी सच्चा टोआ बाबे तारे चार चक नौखंड पृथ्वी सच्चा टोआ गुरमुख कल विच प्रगट होआ कल विच प्रगट होआ पूजा आसन थापन सोआ पूजा आसन थापन सोआ जिथे बाबा पैर तरे जिथे बाबा पैर तरे जिथे बाबा पैर तरे जिथे बाबा पैर तरे पूजा आसन थापन सोआ पूजा आसन थापन सोआ जिथे बाबा पैर तरे जिथे बाबा पैर तरे जिथे बाबा पैर तरे
ਵਾਹੋ ਵਾਹੋ ਕਰਤਿਆਂ ਮਨ ਨਿਰਮਲ ਹੋਵੇ, ਵਾਹੋ ਵਾਹੋ ਕਰਤਿਆਂ ਮਨ ਨਿਰਮਲ ਹੋਵੇ। ਉਹ ਬੜੇ ਪਿਆਰ ਦੇ ਨਾਲ ਗੁਰੂ ਪਾਤਸ਼ਾਹ ਜੀ ਦੇ ਇਸ ਪਾਵਨ ਸ਼ਬਦ ਨਾਲ ਜੁੜੀਏ ਕਿ ਜੋ ਜੀਵ ਗੁਰੂ ਦੀ ਮਹਿਮਾ ਕਰਦੇ ਨੇ ਉਹਨਾਂ ਦੇ ਨਾਮ ਦੇ ਨਾਲ ਜੁੜਦੇ ਨੇ, ਉਹਨਾਂ ਦੇ ਮਨ ਜਿਹੜੇ ਨੇ ਸੰਸਾਰ ਤੇ ਨਿਰਮਲ ਹੋ ਜਾਂਦੇ ਨੇ, ਉਹਨਾਂ ਦੇ ਅੰਦਰੋਂ ਹਉਮੈ ਦੀ ਵਿਕਾਰਾਂ ਦੀ ਮੈਲ ਜਿਹੜੀ ਉਹ ਖਤਮ ਹੋ ਜਾਂਦੀ ਹੈ। ਤੇ ਗੁਰੂ ਪਾਤਸ਼ਾਹ ਜੀ ਕਹਿੰਦੇ ਵਾਹੋ ਵਾਹੋ ਗੁਰਸਿੱਖ ਜੋ ਨਿਤ ਕਰੇ ਸੋ ਮਨ ਚੰਦਿਆ ਫਲ ਪਾਏ। ਕਹਿੰਦੇ ਜਿਹੜੇ ਨਿਤਾ ਪ੍ਰਤੀ ਪਰਮੇਸ਼ਰ ਦੇ ਨਾਮ ਦੇ ਨਾਲ ਜੁੜ ਜਾਂਦੇ ਨੇ, ਉਹਦੀ ਬਾਬਤ ਕਰਦੇ ਨੇ, ਉਹਦਾ ਸਿਮਰਨ ਕਰਦੇ ਨੇ, ਤੇ ਗੁਰੂ ਪਾਤਸ਼ਾਹ ਜੀ ਕਹਿੰਦੇ ਉਹਨਾਂ ਨੂੰ ਸਾਰੇ ਮਨ ਚੰਦੇ ਫਲਾਂ ਦੀ ਪ੍ਰਾਪਤੀ ਹੁੰਦੀ ਹੈ। ਪਾਤਸ਼ਾਹ ਜੀ ਪਾਵਨ ਬਾਣੀ ਦੇ ਅੰਦਰ ਵੀ ਬਚਨ ਕਰਦੇ ਨੇ, ਆਨੰਦ ਪਾਇਆ ਸੁਖ ਪਾਇਆ ਮਿਲ ਗੁਰੂ ਗੋਬਿੰਦਾ, ਸਭੇ ਕਾਰਜ ਸਵਾਰੀ ਹੈ ਜਾਂ ਤੁਦ ਪਾਵੰਦਾ। ਗੁਰੂ ਪਾਤਸ਼ਾਹ ਜੀ ਇੱਥੇ ਇੱਕ ਕਾਰਜ ਦੀ ਗੱਲ ਨਹੀਂ ਕਰਦੇ, ਕਹਿੰਦੇ ਦੁਨੀਆਂ ਦੇ ਜਿੰਨੇ ਵੀ ਕਾਰਜ ਨੇ ਪਾਤਸ਼ਾਹ ਜੀ ਆਪਣਿਆਂ ਸੇਵਕਾਂ ਦੇ ਸਵਾਰਦੇ ਨੇ। ਗੁਰੂ ਪਾਤਸ਼ਾਹ ਜੀ ਆਪਣਿਆਂ ਸੇਵਕਾਂ 'ਤੇ ਸਦਾ ਰਹਿਮਤਾਂ ਭਰਿਆ ਹੱਥ ਰੱਖਦੇ ਨੇ। ਗੁਰੂ ਪਾਤਸ਼ਾਹ ਜੀ ਕਹਿੰਦੇ ਇਸ ਸੰਸਾਰ 'ਤੇ ਜਿਹੜੇ ਪਰਮੇਸ਼ਰ ਦੇ ਚਰਨਾਂ ਦੇ ਨਾਲ ਜੁੜਦੇ ਨੇ, ਉਹਨਾਂ ਦੇ ਸਿਮਰਨ ਦੇ ਨਾਲ ਜੁੜਦੇ ਨੇ, ਉਹਨਾਂ ਦੇ ਅੰਦਰੋਂ ਵਿਕਾਰਾਂ ਦੀ ਹਉਮੈ ਦੀ ਮੈਲ ਖਤਮ ਹੋ ਕੇ ਉਹਨਾਂ ਦਾ ਮਨ ਨਿਰਮਲ ਹੋ ਜਾਂਦਾ ਹੈ। ਆ ਬੜੇ ਪਿਆਰ ਦੇ ਨਾਲ ਆਪਾਂ ਗੁਰਬਾਣੀ ਸ਼ਬਦ ਨਾਲ ਜੁੜੀਏ ਤਾਂ ਜੋ ਸਾਡੀ ਵੀ ਗੁਰੂ ਚਰਨਾਂ ਦੇ ਵਿੱਚ ਹਾਜ਼ਰੀ ਲੱਗੇ, ਨਾਲ ਨਾਲ ਬੋਲਣ ਦਾ ਵੀ ਯਤਨ ਕਰਿਆ ਕਰੀਏ, ਕਿਉਂਕਿ ਗੁਰਬਾਣੀ ਜਿਹੜੀ ਪੜ੍ਹਨੀ ਸਾਨੂੰ ਆਸਾਨ ਹੈ। ਸ਼ਬਦ ਸੁਣ ਕਰਕੇ ਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਿਆ ਕਰੀਏ ਕਿ ਜੋ ਗੁਰੂ ਦੇ ਚਰਨਾਂ ਦੇ ਵਿੱਚ ਸ਼ਬਦ ਗਾਇਨ ਹੋ ਰਹੇ ਨੇ, ਜੋ ਮਹਾਂਪੁਰਸ਼ ਸੰਤ ਸਾਨੂੰ ਉਪਦੇਸ਼ ਦੇ ਰਹੇ ਨੇ ਕਥਾ ਵਿਚਾਰਾਂ ਰਾਹੀਂ, ਸਾਡੇ ਬੜੇ ਹੀ ਸਤਿਕਾਰਯੋਗ ਮਹਾਂਪੁਰਸ਼ ਸੰਤ ਬਾਬਾ ਗੁਰਦੇਵ ਸਿੰਘ ਜੀ ਮੁਖੀ ਡੇਰਾ ਭਗਤਾਂ ਤਰਸਿੱਕਾ, ਉਹਨਾਂ ਨੇ ਵੀ ਆਪ ਸਿੱਖ ਸੰਗਤਾਂ ਦੇ ਸਨਮੁਖ ਹੋਣਾ ਹੈ। ਉਹਨਾਂ ਮਹਾਂਪੁਰਸ਼ਾਂ ਦੇ ਵਿਚਾਰ ਸਰਵਣ ਕਰਕੇ ਅਸੀਂ ਆਪਣੇ ਜੀਵਨ ਦੇ ਵਿੱਚ ਧਾਰਨ ਕਰਨਾ ਹੈ ਜੋ ਗੁਰੂ ਪਾਤਸ਼ਾਹ ਜੀ ਉਪਦੇਸ਼ ਬਖਸ਼ਦੇ ਨੇ, ਉਸ ਉਪਦੇਸ਼ ਨੂੰ ਆਪਣੇ ਜੀਵਨ ਦੇ ਵਿੱਚ ਕਮਾ ਕੇ ਲਾਹੇ ਖੱਟਣੇ ਨੇ। ਆਹ ਬੜੇ ਪਿਆਰ ਦੇ ਨਾਲ ਸਾਰੇ ਜਾਣੇ ਰਲ ਮਿਲ ਕਰਕੇ ਗੁਰੂ ਦੀ ਬਾਣੀ ਦੇ ਨਾਲ ਜੁੜੀਏ। ਵਾਹੋ ਵਾਹੋ ਕਰਤੇ ਆ ਮਨ ਨਿਰਮਲ ਹੋਵੇ, ਹਉਮੈ ਵਿੱਚੋਂ ਜਾਏ। ਆਹ ਬੜੇ ਪਿਆਰ ਦੇ ਨਾਲ ਗੁਰਬਾਣੀ ਸ਼ਬਦ ਨਾਲ ਜੁੜੀਏ ਜੀ। ਵਾਹੋ ਵਾਹੋ ਕਰਤੇ ਆ ਮਨ ਨਿਰਮਲ ਹੋਵੇ, ਵਾਹੋ ਵਾਹੋ ਕਰਤਿਆਂ ਮਨ ਨਿਰਮਲ ਹੋਵੇ, ਵਾਹੋ ਵਾਹੋ ਕਰਤਿਆਂ ਮਨ ਨਿਰਮਲ ਹੋਵੇ, ਵਾਹੋ ਵਾਹੋ ਕਰਤਿਆਂ ਮਨ ਨਿਰਮਲ ਹੋਵੇ। ਹਉਮੈ ਵਿੱਚੋਂ ਜਾਏ, ਹਉਮੈ ਵਿੱਚੋਂ ਜਾਏ, ਹਉਮੈ ਵਿੱਚੋਂ ਜਾਏ, ਵਾਹੋ ਵਾਹੋ ਕਰਤਿਆਂ ਮਨ ਨਿਰਮਲ ਹੋਵੇ, ਵਾਹੋ ਵਾਹੋ ਕਰਤਿਆਂ ਮਨ ਨਿਰਮਲ ਹੋਵੇ, ਵਾਹੋ ਵਾਹੋ ਕਰਤਿਆਂ ਮਨ ਨਿਰਮਲ ਹੋਵੇ, ਵਾਹੋ ਵਾਹੋ ਕਰਤਿਆਂ ਮਨ ਨਿਰਮਲ ਹੋਵੇ। ਵਾਹੋ ਵਾਹੋ ਸੇਜਨ ਸਦਾ ਕਰੇ, ਵਾਹੋ ਵਾਹੋ ਸੇਜਨ ਸਦਾ ਕਰੇ, ਜਿਨ ਕੋ ਆਪੇ ਦੇ ਬੁਝਾਏ, ਜਿਨ ਕੋ ਆਪੇ ਦੇ ਬੁਝਾਏ, ਹਉਮੈ ਵਿੱਚੋਂ ਜਾਏ, ਹਉਮੈ ਵਿੱਚ
ਵਿੱਚੋਂ ਜਾਏ ਹਉ ਮੈਂ ਵਿੱਚੋਂ ਜਾਏ ਹਉ ਮੈਂ ਵਿੱਚੋਂ ਜਾਏ ਵਾਹੂ ਵਾਹੂ ਕਰਤਿਆ ਮਨ ਨਿਰਮਲ ਹੋਵੇ ਵਾਹੂ ਵਾਹੂ ਕਰਤਿਆ ਮਨ ਨਿਰਮਲ ਹੋਵੇ ਵਾਹੋ ਵਾਹੋ ਗੁਰਸਿੱਖ ਜੋ ਨਿਤ ਕਰੇ ਵਾਹੋ ਵਾਹੋ ਗੁਰਸਿੱਖ ਜੋ ਨਿਤ ਕਰੇ ਸੋ ਮਨ ਚਿੰਦਿਆ ਫਲ ਪਾਏ ਮਨ ਚਿੰਦਿਆ ਫਲ ਪਾਏ ਸੋ ਮਨ ਚਿੰਦਿਆ ਫਲ ਪਾਏ ਮਨ ਚਿੰਦਿਆ ਫਲ ਪਾਏ ਹਉ ਮੈਂ ਵਿੱਚੋਂ ਜਾਏ ਹਉ ਮੈਂ ਵਿੱਚੋਂ ਜਾਏ ਹਉ ਮੈਂ ਵਿੱਚੋਂ ਜਾਏ ਹਉ ਮੈਂ ਵਿੱਚੋਂ ਜਾਏ ਵਾਹੋ ਵਾਹੋ ਕਰਤਿਆ ਮਨ ਨਿਰਮਲ ਹੋਵੇ ਵਾਹੋ ਵਾਹੋ ਕਰਤਿਆ ਮਨ ਨਿਰਮਲ ਹੋਵੇ ਵਾਹੋ ਵਾਹੋ ਕਰਹੇ ਸੇ ਜਨ ਸੋਹਣੇ ਵਾਹੋ ਵਾਹੋ ਕਰਹੇ ਸੇ ਜਨ ਸੋਹਣੇ ਹਰ ਤਿਨਕੇ ਸੰਗ ਮਿਲਾਏ ਤਿਨਕੇ ਸੰਗ ਮਿਲਾਏ ਹਰ ਤਿਨਕੇ ਸੰਗ ਮਿਲਾਏ ਤਿਨਕੇ ਸੰਗ ਮਿਲਾਏ ਹਉ ਮੈਂ ਵਿੱਚੋਂ ਜਾਏ ਹਉ ਮੈਂ ਵਿੱਚੋਂ ਜਾਏ ਹਉ ਮੈਂ ਵਿੱਚੋਂ ਜਾਏ ਹਉ ਮੈਂ ਵਿੱਚੋਂ ਜਾਏ ਵਾਹੋ ਵਾਹੋ ਕਰਤਿਆ ਮਨ ਨਿਰਮਲ ਹੋਵੇ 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 ਵਾਹੋ ਵਾਹੋ ਹਿਰਦੈ ਉਚਰਾ ਵਾਹੋ ਹਿਰਦੈ ਉਚਰਾ ਵਾਹੋ ਵਾਹ
बाहु बाहु जो करे नानक बाहु बाहु जो करे हौ तन मन तिन को देओ तन मन तिन को देओ हौ तन मन तिन को देओ तन मन तिन को देओ हौ मैं विचों जाए हौ मैं विचों जाए हौ मैं विचों जाए हौ मैं विचों जाए वाहो वाहो करतिया मन निर्मल होवे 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 हौ मैं विचों जाए हौ मैं विचों जाए हौ मैं विचों जाए हौ मैं विचों जाए वाहो वाहो करतिया मन निर्मल होवे वाहो वाहो करतिया मन निर्मल होवे मन निर्मल होवे मन निर्मल होवे मन निर्मल होवे वाहु वाहु करतिया मन निर्मल होवे ਹਉਮੈ ਵਿੱਚੋਂ ਜਾਏ ਵਾਹੂ ਵਾਹੂ ਗੁਰਸਿੱਖ ਜੋ ਨਿਤ ਕਰੇ ਸੋ ਮਨ ਚਿੰਦਿਆ ਫਲ ਪਾਏ ਸੁਗਰੂ ਪਾਤਸ਼ਾਹ ਜੀ ਰਹਿਮਤਾਂ ਕਰਨ ਇਤਨੀਆਂ ਹਾਜ਼ਰੀਆਂ ਸੇਵਾਵਾਂ ਪ੍ਰਵਾਨ ਕਰਨੀਆਂ ਕੀਰਤਨ ਕਰਦਿਆਂ ਬੋਲਦਿਆਂ ਤੁਸ਼ ਬੁੱਧੀ ਹੋਣ ਕੇ ਅਨੇਕਾਂ ਗਲਤੀਆਂ ਹੋਣੀਆਂ ਸੁਭਾਵਿਕ ਨੇ ਅਣਜਾਣ ਬੱਚੇ ਸਮਝ ਕੇ ਮੁਆਫ਼ ਕਰਨਾ ਗੁਰੂ ਕੀ ਸੰਗਤ ਅਤੇ ਗੁਰੂ ਪਾਤਸ਼ਾਹ ਜੀ ਬਖਸ਼ਣ ਹਾਰ ਬਖਸ਼ ਲੈਣਾ ਗਾਹ ਵਾਸਤੇ ਅਸੀਂ ਸਬਖਸ਼ਣੀ ਸਵਾ ਬੜੇ ਪਿਆਰ ਦੇ ਨਾਲ ਸਾਡੇ ਬੜੇ ਹੀ ਸਤਿਕਾਰਯੋਗ ਮਹਾਂਪੁਰਸ਼ ਸੰਤ ਬਾਬਾ ਗੁਰਦੇਵ ਸਿੰਘ ਜੀ ਡੇਰਾ ਭਗਤਾਂ ਤਰਸਿੱਕਾ ਮੁਖੀ ਉਹ ਆਪ ਜੀਆਂ ਨੂੰ ਕੁਝ ਸਮਾਂ ਗੁਰਮਤ ਵਿਚਾਰਾਂ ਸੁਣਾ ਕਰਕੇ ਨਿਹਾਲ ਕਰਨਗੇ ਜਿਨ੍ਹਾਂ ਦੇ ਉਪਰਾਲੇ ਸਦਕਾ ਆਪ ਸਭ ਸੰਗਤਾਂ ਨੂੰ ਪਤਾ ਹੈ ਕਿ ਗੁਰਦੁਆਰਾ ਡੇਰਾ ਭਗਤਾਂ ਵਿਖੇ ਮਹਾਂਪੁਰਸ਼ਾਂ ਵੱਲੋਂ ਸੰਗੀਤ ਅਕੈਡਮੀ ਵੀ ਨਾਲ ਚਲਾਈ ਜਾ ਰਹੀ ਹੈ ਜਿੱਥੇ ਕਿ ਬੱਚਿਆਂ ਨੂੰ ਗੁਰਬਾਣੀ ਦੀ ਸੰਥਿਆ ਗੁਰਬਾਣੀ ਕੀਰਤਨ ਅਤੇ ਤਬਲੇ ਦੀ ਸਿਖਲਾਈ ਦਿੱਤੀ ਜਾਂਦੀ ਹੈ ਬਹੁਤ ਵੱਡਾ ਮਹਾਂਪੁਰਸ਼ਾਂ ਦਾ ਉਪਰਾਲਾ ਹੈ ਸਾਡੇ ਧੰਨ ਪਾਗ ਨੇ ਜਿਨ੍ਹਾਂ ਨੂੰ ਸਾਨੂੰ ਆਪਣੇ ਨੇੜੇ ਨੇੜੇ ਮਹਾਂਪੁਰਸ਼ਾਂ ਦੀ ਸੰਗਤ ਪ੍ਰਾਪਤ ਹੋਈ ਹੈ ਕਿਉਂਕਿ ਸਾਡੇ ਨਜ਼ਦੀਕ ਗੁਰੂ ਪਾਤਸ਼ਾਹ ਜੀ ਦੀ ਬਹੁਤ ਜ਼ਿਆਦਾ ਰਹਿਮਤ ਹੈ ਕਿਉਂਕਿ ਸਾਡੇ ਕੋਲ ਬਹੁਤ ਹੀ ਸਤਿਕਾਰਯੋਗ ਮਹਾਨ ਹਸਤੀਆਂ ਜੋ ਸਾਡੇ ਨਜ਼ਦੀਕ ਰਹਿੰਦੀਆਂ ਨੇ ਜਿਵੇਂ ਗੁਰੂ ਕੀ ਬੇਰ ਮਹਾਂਪੁਰਸ਼ ਸੰਤ ਬਾਬਾ ਸੱਜਣ ਸਿੰਘ ਜੀ ਦਮਦਮੀ ਟਕਸਾਲ ਸਾਡੇ ਨਜ਼ਦੀਕ ਹੈ ਜਿੱਥੇ ਮਹਾਂਪੁਰਸ਼ ਸੰਤ ਗਿਆਨੀ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਨਗਰ ਤਰਸਿੱਕਾ ਵਿਖੇ ਮਹਾਂਪੁਰਸ਼ ਸੰਤ ਬਾਬਾ ਗੁਰਦੇਵ ਸਿੰਘ ਜੀ ਜਿਨ੍ਹਾਂ ਨੂੰ ਆਪ ਸਿੱਖ ਸੰਗਤਾਂ ਨੂੰ ਮਹਾਂਪੁਰਸ਼ਾਂ ਦੀ ਸੰਗਤ ਪ੍ਰਾਪਤ ਹੁੰਦੀ ਹੈ ਸੋ ਧੰਨ ਪੜ ਭਾਗ ਨੇ ਸਾਡੀਆਂ ਸਿੱਖ ਸੰਗਤਾਂ ਦੇ ਜਿਨ੍ਹਾਂ ਨੂੰ ਮਹਾਂਪੁਰਸ਼ਾਂ ਦੀ ਸਾਨੂੰ ਸੰਗਤ ਪ੍ਰਾਪਤ ਹੁੰਦੀ ਹੈ ਸੋ ਆਓ ਗੁਰੂ ਚਰਨਾਂ ਦੇ ਵਿੱਚ ਜੋ ਅਗਲੇਰਾ ਪ੍ਰੋਗਰਾਮ ਹੈ ਸਾਡੇ ਬੜੇ ਹੀ ਸਤਿਕਾਰਯੋਗ ਗਿਆਨੀ ਸਤਨਾਮ ਸਿੰਘ ਜੀ ਜੋ ਆਪ ਜੀਆਂ ਦੇ ਨਗਰ ਦੇ ਵਿੱਚ ਰਹਿੰਦੇ ਨੇ ਸੋ ਆਪ ਜੀਆਂ ਨੂੰ ਦੱਸ ਦੇਣਗੇ ਸੋ ਆਓ ਗੁਰੂ ਚਰਨਾਂ ਦੇ ਵਿੱਚ ਲਵਾਈਏ ਹਾਜ਼ਰੀ ਗੱਜ ਕੇ ਫਤਿਹ ਬੁਲਾਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਇਹ ਸਨ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਦਮਦਮੀ ਟਕਸਾਲ ਜਥਾ ਪਿੰਡਰਾਂ ਮਹਿਤਾ ਤੋਂ ਜਿਨ੍ਹਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਦਿਆਂ ਹੋਇਆਂ ਆਪਣਾ ਕੀਮਤੀ ਸਮਾਂ ਕੱਢ ਕੇ ਅਤੇ ਗੁਰੂ ਕੀਆਂ ਸਿੱਖ ਸੰਗਤਾਂ ਨੂੰ ਨਿਰੋਲ ਗੁਰਬਾਣੀ ਦੇ ਕੀਰਤਨ ਸਰਵਣ ਕਰਵਾਏ ਨੇ
बहुत बहुत भाई साहब हुणां दा धन्नवाद है जी आया सारी संगत वालों ते सतसंग जी नाल दी नाल एक होर बेनती आप जी दे चरणां विच बड़ी जरूरी है कि छोटे छोटे जिहड़े बच्चे है इन्हां नूं पकाने ना खरीद के देवो। मैं बार भी बेनती करके आया पकाने वेचण वाले नूं ਵੀ ਕਾਰਾਂ ਸਕੂਟਰ ਦੋ ਹੋਰ ਵੇਚ ਲਾ ਤੇ ਪਕਾਨੇ ਵੇਚਣੇ ਬੰਦ ਕਰ ਦੇ ਕਿਉਂਕਿ ਪਕਾਨਾ ਜਦੋਂ ਬੱਚੇ ਦੇ ਹੱਥ ਵਿੱਚੋਂ ਛੁੱਟ ਜਾਂਦਾ ਤੇ ਬੱਚਾ ਚੀਕਾਂ ਮਾਰਦਾ ਉਹਦੇ ਪਿੱਛੇ ਦੌੜਦਾ ਤੇ ਜਿਹੜੇ ਸੁਣਨ ਵਾਲੇ ਸਰੋਤੇ ਹੁੰਦੇ ਹੈ ਉਹਨਾਂ ਦੀ ਵੀ ਸੁਰਤੀ ਬਿਰਤੀ ਜਿਹੜੀ ਉਹ ਉਖੜ ਜਾਂਦੀ ਹੈ। तो भैणां नूं बेनती है कि आपो अपने बच्चियां नूं तुसीं कंट्रोल विच रखो। जदों प्रबंधक जन किसे दे बच्चे नूं घूरदे है ते फिर मावां नूं गुस्सा भी लगदा। एक बेनती होर आ कि आ जिहड़ियां लड़ियां इन्हां दे विच करंट आउंदा जी बच्चे लड़ियां नूं भी हथ ना लाउण ते बड़े प्यार सत्कार दे नाल सतसंग जी बड़े वड्डे भागां दे नाल आपां नूं इह समां प्राप्त होया। गरीब दा मूंह ते गुरु दी गोलक वालियां वल्लों बाहर मैडिकल कैंप भी लाया जे किसे नूं जरूरत होवे ते दवाई लै सकदे हो रखण वास्ते ना लियो। हुण सतसंग जी कल